ਅਕਾਲ ਦੋਸਤੋ। ਸਵਿਫਟ ਆਈ ਹੈ ਆਪਣੇ ਕੋਲ ਤੇ ਕਸਟਮਰ ਕਹਿ ਰਿਹਾ ਕਿ ਗੱਡੀ ਨਾ ਭੱਜਦੀ ਨਹੀਂ ਆ, ਰੇਸ ਨਹੀਂ ਚੰਗੀ ਤਰ੍ਹਾਂ ਭੱਜਦੀ ਨਹੀਂ ਗੱਡੀ, ਰੇਸ ਨਹੀਂ ਫੜਦੀ ਤੇ ਇੱਕ ਆਵਾਜ਼ ਆਉਂਦੀ, ਗੂੰਜ ਦੀ ਆਵਾਜ਼ ਆਉਂਦੀ ਬਹੁਤ ਜ਼ਿਆਦਾ। ਆਓ ਇਹਨੂੰ ਚੈੱਕ ਕਰੀਏ। ਪ੍ਰੋਬਲਮ ਹੈ ਇਹਦੇ 'ਚ, ਫੇਰ ਇੱਕ ਵਾਰੀ ਕਰਕੇ ਵੇਖਦੇ RPM ਆਵਾਜ਼ ਵੀ ਆਉਂਦੀ ਹੋਣੀ ਹੈ। ਪ੍ਰੋਬਲਮ ਹੈ ਇਹਦੇ 'ਚ, ਚੈੱਕ ਕਰਦੇ ਇਹਨੂੰ ਹੁਣ ਖੋਲ ਕੇ। ਗੱਡੀ ਖੋਲੀ ਨਹੀਂ ਕਰਤੀ ਸ਼ੁਰੂ ਆਪਾਂ, ਤੇ ਇਹਦੀ ਪ੍ਰੋਬਲਮ ਡਾਇਗਨੋਸ ਜਿਹੜੀ ਅਸੀਂ ਕੀਤੀ ਉਹ ਅਸਲੀ ਆ ਕਿ ਕਲੱਚ ਕਲੱਚ ਪਲੇਟ ਫੇਲਰ ਹੋ ਗਈ ਇਹਦੀ। ਹੁਣ ਅਸੀਂ ਇਹਦੀ ਕਲੱਚ ਪਲੇਟ ਖੋਲ੍ਹਣੀ ਸ਼ੁਰੂ ਕਰਤੀ ਹੈ। ਆਹ ਦੇਖੋ, ਆਹ ਵਾ ਤਾਂ ਗੇਅਰ ਬਾਕਸ, ਇੱਧਰ ਹੈ ਇੰਜਨ, ਇਹ ਸਾਈਡ ਇੰਜਨ, ਆਹ ਸਾਈਡ ਆ ਗੇਅਰ ਬਾਕਸ। ਇਹਨੂੰ ਗੇਅਰ ਬਾਕਸ ਆਪਾਂ ਲਾਉਣਾ ਵਾ ਥੱਲੇ, ਜੋ ਵੀ ਫਿਟਿੰਗ ਦੀ ਸਾਰੀ ਖੋਲ੍ਹ ਲਈ ਹੋਈ ਹੈ, ਬੈਟਰੀ ਵਗੈਰਾ ਤੇ ਕੁਝ ਹਿੱਸਾ ਰਹਿ ਗਿਆ ਤਾਂ ਖੋਲ੍ਹਣ ਵਾਲਾ। ਠੀਕ ਹੈ ਜੀ, ਬਾਕੀ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਬਾਅਦ ਚੋਂ। ਆ ਗਿਆ ਗੇਅਰ ਡਾਊਨ, ਕੱਢ ਦੋ ਬਾਹਰ ਗੇਅਰ ਨੂੰ। ਹਾਂ ਕੱਢ ਦੋ ਧਿਆਨ ਨਾਲ, ਹੈ ਸੱਟ ਨਹੀਂ ਲੱਗਣੀ ਚਾਹੀਦੀ। ਇਹਦਾ ਬੈਰਿੰਗ ਤਾਂ ਠੀਕ ਆ, ਲੀਕਿੰਗ ਹੈ ਕੁਛ, ਪਰ ਇਹਦੀ ਚੈੱਕ ਕਰਦੇ ਥੱਲੇ ਵੜ ਕੇ। ਇਹਦੀ ਕਲਚ ਪਲੇਟ, ਰਾਈ ਵੀਲ, ਇਹਨੂੰ ਖੋਲਦੇ ਹਾਂ ਹੁਣ ਅਸੀਂ ਤੇ ਵੇਨੇ ਕੀ ਪ੍ਰੋਸੀਜਰ ਅਗਲਾ। ਕਲਚ ਪਲੇਟ ਖੁੱਲ ਰਹੀ ਹੈ, ਖੋਲ ਦੋ ਜਲਦੀ। ਧਿਆਨ ਨਾਲ, ਖੋਲੇਗਾ ਇਦਾਂ ਕਿ ਉਧਰ ਬੋਲਟ ਟਾਵਾਂ, ਬੋਲਟ ਲਾ ਕੇ ਮੈਂ ਉਹ ਗੋਟੀ ਲਗਾ ਦਿੰਦੇ ਆ ਨਾ ਨਾਲ। ਸਵਿਫਟ ਡੀਜ਼ਲ ਕਲਚ ਓਵਰਹਾਲ। ਕਲਚ ਪਲੇਟ ਖੁੱਲ ਗਈ, ਦੇਖੋ ਕੀ ਬਣਿਆ ਦਾ। ਖਤਮ ਹੈ ਕੰਮ ਇਹਦਾ, ਉੱਡ ਗਈ ਹੋਈ ਹੈ।
ਆ ਪ੍ਰੈਸ਼ਰ ਪਲੇਟ ਕਰੀ ਚੈੱਕ ਮਿੱਤਰਾ। ਲੱਗਦਾ ਤਾਂ ਠੀਕ ਆ, ਪਰ ਇਹਨੂੰ ਫਲਾਈ ਵੀਲ ਲਵਾ ਦਈਏ ਮਾੜਾ ਮਾੜਾ, ਸਲਿੱਪ ਵੱਜੀ ਫਿਰ ਤੇ ਪ੍ਰੈਸ਼ਰ ਪਲੇਟ ਨੂੰ ਵੀ ਹੈਗਾ ਹੀ ਆ ਦਾਗ ਮਾੜਾ ਜਿਹਾ ਤੇ ਦਾਗ ਤੇ ਫਿਰ ਇਹਨੂੰ ਵੀ ਹੈਗਾ ਵਾ। ਇਹ ਤੇ ਰੇਗ ਮਾਰ ਵੱਜੂਗਾ। ਕਲਚ ਪਲੇਟ ਵੀ ਗਈ, ਇਹ ਵੀ ਗਈ ਤੇ ਰੇਗ ਮਾਰ ਲਾ ਦਈਏ ਫਿਰ ਇਹਨੂੰ ਵੀ। ਫਲਾਈ ਵੀਲ ਆ ਫਲਾਈ ਵੀਲ ਇਹਦਾ ਇਹਨੂੰ ਲਗਾਨੇ ਆਪਾਂ ਨਿਸ਼ਾਨ ਪੜੇ ਪਰ ਰੇਗਮਾਰ ਲਗਾ ਕੇ ਹੋਏ ਨੇ ਸੈੱਟ। ਗਰੇ ਰੇਗਮਾਰ ਲਾ ਕੇ ਹੋਏ ਨੇ ਨਾ ਸੈੱਟ, ਠੀਕ ਆ ਓਕੇ ਹੀ ਆ। ਬਾਕੀ ਠੀਕ ਹੈ ਵੈਸੇ ਤੇ ਚਲੋ ਬਾਕੀ ਅੱਗੇ ਸਟੈਪ ਕਰਦੇ ਮੈਂ ਰੇਗਮਾਰ ਫੜਾਉਂ ਹਾਂ। ਓਕੇ ਓਕੇ ਲਓ ਜੀ ਗੱਡੀ ਸਾਡੀ ਹੋ ਗਈ ਡਨ ਤੇ ਹੁਣ ਲਈਏ ਦੀ ਟਰਾਈ। ਲਓ ਕਰੀਏ ਸਟਾਰਟ ਹੁਣ ਟਰਾਈ ਇਹਦੀ। ਉਹ ਬੰਦਾ ਹੀ ਲੈ ਵੀ ਹੁਣ ਤੇ ਭੱਜਣ ਦੀ ਪੂਰੀ ਹੋ ਰਿਹਾ। ਗੱਡੀ ਸਾਡੀ ਹੋ ਗਈ ਆ ਕੰਪਲੀਟ ਡਨ। ਕਲੱਚ ਵੀ ਪ੍ਰੋਬਲਮ ਜੋ ਸੀਗੀ ਬਿਲਕੁਲ ਐਨ ਓਕੇ ਹੋ ਗਈ ਆ ਤੇ ਹੁਣ ਬਿਲਕੁਲ ਵੀ ਓਵਰ ਰੇਸ ਨਹੀਂ ਕਰਦੀ। ਅੱਗੇ ਸੀਗੀ ਰੇਸ ਦੇ ਪਹਿਲੇ ਗੇਅਰ ਤੇ ਜਾਂ ਦੂਜੇ ਗੇਅਰ ਤੇ ਜਿਹੜੇ ਵੀ ਵਿੱਚ ਤੋਰਦੇ ਸੀ ਤੇ ਰੇਸ ਦਿੰਦੇ ਸੀ ਆਪਾਂ ਤੇ ਗੱਡੀ ਨਹੀਂ ਸੀ ਭੱਜਦੀ ਤੇ ਰੇਸ ਵੱਧ ਜਾਂਦੀ ਸੀ। ਇਹਦਾ ਮਤਲਬ ਕਿ ਓਵਰ ਰੇਸ ਹੁੰਦੀ ਸੀ, ਇਹਨੂੰ ਮਕੈਨੀਕਲ ਫੀਲਡ 'ਚ ਕਹੀਏ ਤੇ ਓਵਰ ਰੇਸ ਕਰਦੀ ਸੀ, ਜੋ ਕਿ ਹੁਣ ਬਿਲਕੁਲ ਓਕੇ ਹੋ ਗਈ ਆ ਤੇ ਗੱਡੀ ਸਾਡੀ ਹੋ ਗਈ ਡਨ। ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਥੈਂਕ ਯੂ ਮੇਰੇ ਵੀਰੋ। ਬਾਕੀ ਮੇਰਾ ਨੰਬਰ ਆ ਗਿਆ ਵਿੱਚ ਤੇ ਤੁਸੀਂ ਜੇ ਕੋਈ ਜ਼ਰੂਰਤ ਹੋਵੇ ਤੇ ਕਾਲ ਕਰ ਸਕਦੇ ਜੇ। ਓਕੇ ਸਰ, ਥੈਂਕ ਯੂ।